सर जी हुण मैं तो अपनी गरीबी नूं वेखदे होया यही सोचे भी हुण असल भी दो तीन महीना चौं तक तो अपना काम करन जोगा हो जाएगा। मैं कह त्रै साल हो गए ने भुखा फकीर हो गया, करजई हो गया, मकान किराए ते समझना नाल साथ कोई नहीं गा जनानी तो बगैर समझना। एक बच्चा है वह तुम दसी अगली गल भी मालिश का काम करता, वह रात कभी दिहाड़ी लग जाती कभी नहीं भी लगती सुने, कभी दवाई तो भी अठ दिन बह रही, कभी टुकर तो भी बह रही हो। तो ये जलालत सोचते हुए यही सोचा भी चलो जो अगर दो तीन महीनों तक मैं टुरन फिरन जोगा काम करन जोगा हो जाए तो कोई गल नहीं, लत कटा दी जाओ। अस्सलाम वालेकुम नाज़रीन, सलमान अली तुहाडी खिदमत विच हाज़र है, तुसीं देख रहे हो पाकिस्तान पब्लिक टीवी। नाज़रीन मैं इस वक्त गुजरात डिंगा शहर विच मौजूद हाँ, मल्ला चारगा लोकड़ी दे विच। जिहड़े नाल मेरे शख्स तुसीं बैठे देख रहे हो इन्हां दा नाम मोहम्मद रियाज है। तो नाज़रीन अज तो तीन साल पहला इन्हां दा रोड एक्सीडेंट होया, उहदे विच इन्हां दी जिहड़ी लत है वह टुट गई है और तीन साल इन्हां इलाज कराया, चार ऑपरेशन होए ने। गरीब आदमी ने और इन्हां दा सेहत कार्ड भी बनया, हुण जिस तरह के तुसीं जानते हो सेहत कार्ड भी उन्हें बंद कर दिता। तो इन्होंने तीन साल हो गया मुसलसल इलाज कराने के बावजूद भी इन्हों की लत जी हड्डी वो नहीं जोड़ सकी और इन्ने इन्हों को वसाइल नहीं है कि जेडे ये वड्डे हस्पताल तो इलाज करा सकन। तो बाकी की कहानी इन्हों की जबानी सुनने। अस्सलाम वालेकुम जी। वालेकुम सलाम, क्या हाल है? सेहत भी है ठीक है? ठीक ठाक जी, खैर मेरा। अच्छा किस तरह थोड़ा वाकया पेश होया है, किस तरह थोड़ा एक्सीडेंट होया? ये सर जी करोना से कम घर है को नहीं सन, किसी को रक्षा आंदा सी, मैं कभी चलो मजदूरी करने अपने बच्चों की रोजी करने। अच्छा। और रक्षा थोड़ा जहा खराब सी, मैं लैके इधर चली वाल चलिया सवारियाँ किसान उत्ते, लेकिन मील को गया वहाँ रक्षे ने एकदम साइड मारी है रोड के उत्ते चला गया, पिछों गड्डी आ रही थी कार गड्डी वो बिच वजी है, मेरा एक्सीडेंट हो गया, सवारियां भी तो डिग डुग पई, लेकिन सवारियां बच गई, मेरी लत टुट गई है। अच्छा। कार वाला जरा ना खलो गए, उन्होंने उन्होंने कसूर जी को नहीं से खलो गए, उस दो माइया सन जड़िया जिन्हें जड़िया मालक सन नाल ड्राइवर से, उन्होंने मालकों ने आख्या भी बई तू इन्हों सा कसूर तो कोई नहीं लता, इंसानियत के नाते ये जिते तेन आहद है ना चाचा इन्हों छड़ के आ जड़े भी अस्पताल आहद है। उदो करोना की बहुत इंतहा तेजी से, कोई बंदा नेड़े नहीं सी लग रहा, इतने असं आए अपने अपना डिंगे शहर च हस्पताल गए, उन्होंने सानू नहीं पकड़िया, असी गजराज चले गए अजीज पट्टी, उन्होंने भी सानू मतलब नहीं कबूल किया, बल्कि हल्की फल्की पट्टी की ने। अच्छा। नाल वो गुजरात हस्पताल है, उन्होंने नाल गए सन, उन्होंने मशवरा किया, उन्हें कहा भी लै असी पट्टी कर देना, लेकिन ऑपरेशन असी भी नहीं अजे करना, उत्थे गए उन्होंने को पट्टी करोना की वजह तो ऑपरेशन नहीं, उन्होंने वजह तो असं ऑपरेशन नहीं कर रहे। अच्छा पट्टी पुट्टी कराई है, पट्टी भी करके तो उन्होंने साढ़े को 35,000 रुपया मंगया, वो फिर असी गरीब आदमी सर रात से कुछ ना कर सके, वो फिर रात फिर मेरी घर वाली सी नाल, फिर मैं इतने जी कराए जिते इतने काम करने सर्विस पंप से अक्रम बाटे वो को आए हैं, वो 50,000 रुपया धारा पड़े है, वो फिर रातों रात लैके उत्थे गए ने, उन्होंने दिता अगों फिर सवेरे फिर मैं उन्होंने छडाण ही होया, मैं उतों लैके आए ने अगों आए हैं जिन्हों को मैं कम करता सो उन्होंने पता लगे, वो फिर मैंने लै गए ने इतने खलील हस्पताल है साढ़े डिंगे शहर च, उत्थे लै गए ने, उत्थे कर्नल साहब खारियाँ तो आता डॉक्टर है, उन्होंने मेरा ऑपरेशन किया है, ऑपरेशन करके उन्हें प्लस्तर चाड़ दिता, प्लस्तर सर जी रहे 9 महीने, 9 महीने तो बाद जिस टाइम उन्होंने खोलिया तो वो लत को नहीं सी जुड़ी हुई, लत नहीं जुड़ी, हड्डी नहीं जुड़ी, हड्डी नहीं जुड़ी समझे ना, वो फिर उन्होंने मैंने शिकंजा ला दिता है। अच्छा। शिकंजा ला दिता, वो शिकंजा रहा जी 7-8 महीने शिकंजा रहा, वो फिर जाके शिकंजा जिस टाइम खुलाया लत फिर नहीं जुड़ी, फिर उन्होंने मैं ना पैर थले रख के ना उत्ते पट्टियां कर दित्तियां। अच्छा, अच्छा पट्टियां कर दित्तियां, वो मैं तकरीबन 2 महीने ना फिर जलील हुंदा रहा, अखबार हुंदा रहा, वो फिर खलील हस्पताल मैं जान जोगा कौन से, वो एक पट्टी का 1500 रुपया लेंदे सन। अच्छा। मैं फिर सरकारी हस्पताल जाना शुरू कर दिता इतने साढ़े डिंगे च, उत्थे पट्टियां पुट्टियां करांदा रहा, उस तो बाद उत्थे एक डॉक्टर आया रिहान साहब उहदा नाम है, उन्होंने वहाई लत, वह खैर उन्हें मेरे तक तरस किया हूँ तक कर रहा जी, उन्हें आख्या भी मैं तेरा सेहत कार्ड देना गुजरात बशीर हस्पताल है उत्थे तेरा ऑपरेशन कराँगा, वो मैनू उत्थे उन्होंने लै गए, उत्थे जा गए उन्होंने जाके प्लेट पा दी,
ਪਲੇਟ ਰਹੀ ਹੈ ਜੀ 6-7 ਮਹੀਨੇ 6-7 ਮਹੀਨੇ ਜਿਸ ਤਰ੍ਹਾਂ ਪਲੇਟ ਰਹੀ ਹੈ ਪਲੇਟ ਸਰ ਕਢਾਈ ਹੈ ਅਤੇ ਉਹ ਪੈਰ ਲੱਤ ਫਿਰ ਉਸੇ ਦੀ ਉਸੇ ਤਰ੍ਹਾਂ ਸੀ ਜਿਵੇਂ ਪਹਿਲੇ ਆਇਆ ਸੀ ਹੱਡੀ ਨਹੀਂ ਸੀ ਜੁੜੀ ਹੱਡੀ ਫਿਰ ਖੁੱਲ੍ਹੀ ਸੀ ਉਹਨੇ ਆਖਿਆ ਵੀ ਰਿਆ ਦੇ ਹੁਣ ਹੱਡੀ ਜਿਹੜੀ ਇਹਨੇ ਖੁੱਲ੍ਹੀ ਹੈ ਅਤੇ ਬੁੱਢੀ ਹੱਡੀ ਹੈ ਤੂੰ ਖੁਰਾਕ ਨਹੀਂ ਖਾ ਸਕਿਆ ਤੇਰੇ ਕੋਲੋਂ ਆਇਆ ਨਹੀਂ ਹੋਇਆ ਉਹ ਫਿਰ ਜਿਵੇਂ ਡਾਕਟਰਾਂ ਨੇ ਆਖਿਆ ਸੀ ਬਾਕੀ ਟੈਸਟ ਵਗੈਰਾ ਲਏ ਨੇ ਕੋਈ ਸ਼ੂਗਰ ਵਗੈਰਾ ਕੋਈ ਹੋਰ ਚੀਜ਼ ਕੋਈ ਬਿਮਾਰੀ ਨਹੀਂ ਕੋਈ ਕਿਸੇ ਕਿਸਮ ਦੇ ਸਾਰੇ ਟੈਸਟ ਲਏ ਨੇ ਕਲੀਅਰ ਆਏ ਸਭ ਕੁਝ ਕਲੀਅਰ ਹੈ ਕਿਸੇ ਕਿਸਮ ਦੀ ਕੋਈ ਬਿਮਾਰੀ ਨਹੀਂ ਹੈ ਅਤੇ ਉਹਨੇ ਕਿਹਾ ਵੀ ਬਾਈ ਤੂੰ ਖੁਰਾਕ ਨਹੀਂ ਖਾ ਸਕਿਆ ਹੁਣ ਸਾਡਾ ਤਾਂ ਇਹ 'ਚ ਕਸੂਰ ਕੋਈ ਨਹੀਂ ਅਸੀਂ ਤਾਂ ਦਵਾਈ ਦਾਰੂ ਕਰਨਾ ਉਹ ਅਸੀਂ ਤੇਰਾ ਕਰ ਰਹੇ ਆਪਰੇਸ਼ਨ ਤੇਰਾ ਸਹੀ ਕੀਤਾ ਹੈ ਅੱਛਾ ਉਸਨੇ ਫਿਰ 15 ਦਿਨ ਦਾ ਟਾਈਮ ਦਿੱਤਾ ਵੀ 15 ਦਿਨ ਜਿਹੜਾ ਨਾ ਤੂੰ ਵੇਖ ਰੇਸ਼ਾ ਤੇਰਾ ਸੁੱਕਦਾ ਕਿ ਨਹੀਂ ਸੁੱਕਦਾ ਉਸ ਤੋਂ ਬਾਅਦ ਫਿਰ ਅਸੀਂ ਤੇਰੇ ਹੁਣ ਆਖਰੀ ਹੱਲੇ ਹੀ ਕਰਾਂਗੇ ਵੀ ਤੈਨੂੰ ਗੋਲ ਸ਼ਿਕੰਜਾ ਲਾ ਦਿਆਂਗੇ ਇੱਥੇ ਗੋਡੇ ਤੱਕ ਲੇਕਿਨ ਉਹਦੀ ਗਰੰਟੀ ਨਹੀਂ ਹੋਏਗੀ ਉਹ ਤੁਹਾਨੂੰ ਮਤਲਬ 6 ਮਹੀਨੇ ਤੇ ਲਗਾਤਾਰ ਲੱਗਾ ਰਹੇਗਾ 6 ਮਹੀਨੇ ਤੋਂ ਬਾਅਦ ਅਸੀਂ ਉਹਨੂੰ ਚੈੱਕ ਕਰਾਂਗੇ ਅਗਰ ਤੇ ਲੱਤ ਜੁੜ ਗਈ ਤਾਂ ਠੀਕ ਨਹੀਂ ਤਾਂ ਫਿਰ 6 ਮਹੀਨੇ ਵਾਸਤੇ ਫਿਰ ਉਹਨੂੰ ਬੰਦ ਕਰ ਦਿਆਂਗੇ ਸਾਲ ਉਹ ਲੱਗੇਗਾ ਲੇਕਿਨ ਗਰੰਟੀ ਉਹਦੀ ਕੋਈ ਨਹੀਂ ਹੋਏਗੀ ਫਿਰ ਵੀ ਸ਼ਿਕੰਜੇ ਦੀ ਕੋਈ ਗਰੰਟੀ ਨਹੀਂ ਲਿਹਾਜ਼ਾ ਤੇਰੇ ਨਾਲ ਸਾਡਾ ਇਹ ਮਸ਼ਵਰਾ ਵੇ ਬਈ ਤੂੰ ਇਹ ਕਰ ਵੀ ਉਤਲੀ ਲੱਤ ਬਚਾਉਣ ਵਖਤ ਦੀ ਖਾਤਰ ਮਤਲਬ ਤੈਨੂੰ ਜ਼ਿਆਦਾ ਮਸਲਾ ਨਾ ਕੋਈ ਬਣ ਜਾਵੇ ਕਿਉਂਕਿ ਲੱਤ 'ਚ ਬਹੁਤ ਖਰਾਬ ਹੋ ਗਈ ਹੈ ਹੱਡੀ ਨਹੀਂ ਜੁੜ ਰਹੀ ਅਤੇ ਉਹਨਾਂ ਕੋਲੋਂ ਉਸ ਡਾਕਟਰ ਕੋਲੋਂ ਤੁਸੀਂ ਇਹ ਨਹੀਂ ਪੁੱਛਿਆ ਕਿ ਜੇਕਰ ਕਿਸੇ ਵੱਡੇ ਹਸਪਤਾਲ ਇਹਦਾ ਇਲਾਜ ਕਰਾਏ ਤਾਂ ਹੋ ਸਕਦਾ ਉਹਨੇ ਆਖਿਆ ਉਹਨੇ ਕਿਹਾ ਵੀ ਮੇਰੇ ਤੋਂ ਹਟ ਕੇ ਕਿਉਂਕਿ ਤੂੰ ਸਿਹਤ ਕਾਰਡ 'ਤੇ ਮੈਂ ਤੇਰਾ ਕਰਦਾ ਰਿਹਾ ਵਾਂ ਤੂੰ ਆਪਣੀ ਪੱਟੀ ਜੋਗਾ ਵੀ ਨਹੀਂ ਸਮਝੀ ਨਾ ਅਗਰ ਜੇ ਤੂੰ ਕਰਾਉਣਾ ਚਾਹੁੰਦਾ ਅਗਰ ਤੇਰੇ ਕੋਲ ਸਿਹਤ ਹੈ ਤੇ ਰੁਪਈਆ 2-3 ਲੱਖ ਵੀ ਲੱਗ ਸਕਦਾ ਜ਼ਿਆਦਾ ਵੀ ਲੱਗ ਸਕਦੇ ਨੇ ਕਿਸੇ ਵੱਡੇ ਇਸਲਾਮਾਬਾਦ ਚਲਾ ਜਾ ਕਿਸੇ ਹੋਰ ਵੱਡੇ ਸ਼ਹਿਰ 'ਚ ਚਲਾ ਜਾ ਕਿਸੇ ਨੂੰ ਆਪਣਾ ਚੈੱਕ ਕਰਾ ਲੈ ਅਗਰ ਜੇ ਤੂੰ ਵਸੀਅਤ ਰੱਖਣਾ ਤੇ ਹੋ ਸਕਦੀ ਹੈ ਤੇਰੀ ਸਹੀ ਹੋ ਜਾਵੇ ਲੇਕਿਨ ਸਾਡੇ ਕੋਲ ਤੇਰਾ ਇਹ ਹਿਸਾਬ ਹੈ ਵੀ ਇੱਥੋਂ ਲੱਤ ਕਟਾ ਦੇ 2-2.5 ਮਹੀਨੇ ਤੂੰ ਮੰਜੀ 'ਤੇ ਪਏਗਾ ਉਸ ਤੋਂ ਬਾਅਦ ਤੈਨੂੰ ਦੂਸਰੀ ਲੱਤ ਲੱਗ ਜਾਏਗੀ ਗਰੀਬ ਆਦਮੀ ਆਪਣੀ ਰੋਜ਼ੀ ਕਮਾਉਣ ਜੋਗਾ ਹੋ ਜਾਏਗਾ ਹੁਣ ਫਿਰ ਤੁਸੀਂ ਕੀ ਫੈਸਲਾ ਕੀਤਾ ਹੈ ਕਿ ਆਖਰਕਾਰ ਤੁਸੀਂ ਲੱਤ ਕਟਾਉਣੀ ਹੈ ਸਰ ਜੀ ਹੁਣ ਮੈਂ ਤਾਂ ਆਪਣੀ ਗਰੀਬੀ ਨੂੰ ਵੇਖਦੇ ਹੋਇਆ ਇਹ ਸੋਚਿਆ ਵੀ ਉਸ ਨੇ ਵੀ 2-3 ਮਹੀਨਾ 'ਚੋਂ ਤੱਕ ਤੂੰ ਆਪਣਾ ਕੰਮ ਕਰਨ ਜੋਗਾ ਹੋ ਜਾਏਗਾ ਮੈਂ ਕਿਹਾ 3 ਸਾਲ ਹੋ ਗਏ ਨੇ ਭੁੱਖਾ ਫਕੀਰ ਹੋ ਗਿਆ ਕਰਜ਼ਈ ਹੋ ਗਿਆ ਮਕਾਨ ਕਿਰਾਏ 'ਤੇ ਸਮਝੇ ਨਾ ਨਾਲ ਸਾਥ ਕੋਈ ਨਹੀਂ ਗਾ ਜਨਾਨੀ ਤੋਂ ਬਗੈਰ ਸਮਝੇ ਨਾ ਇੱਕ ਬੱਚਾ ਹੈ ਉਹ ਤੁਹਾਨੂੰ ਦੱਸੀ ਅੱਗੇ ਗੱਲ ਵੀ ਮਾਲਿਸ਼ ਦਾ ਕੰਮ ਕਰਦਾ ਵਾ ਰਾਤ ਕਦੀ ਦਿਹਾੜੀ ਲੱਗ ਜਾਂਦੀ ਕਦੀ ਨਹੀਂ ਵੀ ਲੱਗਦੀ ਸੁਣੇ ਕਦੀ ਦਵਾਈ ਤੋਂ ਵੀ 8 ਦਿਨ ਬਹਿ ਰਹੀਦਾ ਕਦੀ ਟੁੱਕਰ ਤੋਂ ਵੀ ਬਹਿ ਰਹੀਦਾ ਹੋਵੇ ਅਤੇ ਇਹ ਜਲਾਲਤ ਸੋਚਦੇ ਹੋਇਆ ਹੀ ਸੋਚਿਆ ਵੀ ਚਲੋ ਜੇ ਅਗਰ 2-3 ਮਹੀਨੇ ਤੱਕ ਮੈਂ ਤੁਰਨ ਫਿਰਨ ਜੋਗਾ ਕੰਮ ਕਰਨ ਜੋਗਾ ਹੋ ਜਾਂ ਤਾਂ ਕੋਈ ਗੱਲ ਨਹੀਂ ਲੱਤ ਕਟਾ ਦਿੱਤੀ ਜਾ ਹੁਣ ਤੁਹਾਡਾ ਇਹ ਡਾਕਟਰ ਨੇ ਲੱਤ ਕੱਟਣ ਦਾ ਜਾਂ ਉਹਦਾ ਦਵਾਈ ਦਾਰੂ ਦਾ ਕਿੰਨਾ ਖਰਚਾ ਦੱਸਿਆ ਉਹਨੇ ਆਖਿਆ ਜੀ ਇਹ ਤੇਰੀ ਲੱਤ ਕੱਟੀ ਜਾਏਗੀ ਉਹ ਤਾਂ ਚਲੋ ਅਸੀਂ ਕੋਸ਼ਿਸ਼ ਕਰਾਂਗੇ ਤੇਰਾ ਘੱਟ ਤੋਂ ਘੱਟ ਲੱਗੇਗਾ ਲੇਕਿਨ ਅੱਗੋਂ 2-3 ਮਹੀਨੇ ਜਿਹੜੇ ਨੇ ਇਹਨੂੰ ਦਵਾਈ ਜਿਹੜੀ ਨੇ ਮਹਿੰਗੀ ਤੋਂ ਮਹਿੰਗੀ ਲੱਗਣੀ ਹੈ 3-1.5 ਲੱਖ ਵੀ ਲੱਗ ਸਕਦਾ 2 ਵੀ ਲੱਗ ਸਕਦਾ ਇਹ ਮਤਲਬ ਵੀ ਉਹਨੇ ਮੈਨੂੰ ਨਾਰਮਲ ਜਿਹੜਾ ਨਾ ਇੱਥੋਂ ਦਾ ਖਰਚਾ ਦੱਸਿਆ ਅਗਰ ਜੇ ਤੂੰ ਬਾਹਰ ਸ਼ਹਿਰਾਂ 'ਚ ਜਾਵੇਂ ਤਾਂ ਫਿਰ ਤਾਂ ਤੇਰਾ ਡਬਲ ਖਰਚੇ ਨੇ ਨਾ ਆਉਣ ਜਾਣ ਦੇ ਹੀ ਖਰਚੇ ਬੜੇ ਨੇ ਅਗਰ ਜੇ ਤੂੰ ਇੱਥੇ ਕਰਾਵੇਂ ਗੁਜਰਾਤ ਸਾਡੇ ਥਰੂ ਫਿਰ ਤੇਰਾ ਨਾਰਮਲ ਖਰਚਾ ਇੰਨਾ ਸਾਡੇ ਇਸ ਇਲਾਕੇ ਵਿੱਚ ਬੜੇ ਬੜੇ ਅਮੀਰ ਬੰਦੇ ਨੇ ਕਿਸੇ ਹੈਲਪ ਨਹੀਂ ਕੀਤੀ ਹੈ ਨਹੀਂ ਕੋਈ ਨਹੀਂ ਸਰ ਕਿਸੇ ਨੇ ਕੋਈ ਪੁੱਛਣ ਵੀ ਨਹੀਂ ਆਇਆ ਕੋਈ ਵੀ ਬੰਦਾ ਨਹੀਂ ਆਇਆ ਜਿਹਨਾਂ ਕੋਲ ਤੁਸੀਂ ਕੰਮ ਕਹਿ ਰਹੇ ਸੋ ਮੇਰਾ ਇੱਕ ਆਪਰੇਸ਼ਨ ਕਰਾਇਆ ਉਹਨਾਂ ਨੇ ਖਰਚਾ ਕੀਤਾ ਮੇਰੇ 'ਤੇ ਹੁਣ ਤੱਕ ਮਤਲਬ ਉਹ ਟੁੱਕਰ ਪਾਣੀ ਦਾ ਖਰਚਾ ਤਨੂਰ ਦਾ ਕੰਮ ਹੈ ਰੋਟੀ ਪਾਣੀ ਉੱਥੇ ਮੇਰਾ ਆਉਂਦਾ ਮਤਲਬ ਰੋਟੀਆਂ ਉਂਝ ਵੀ ਮੈਂ ਮੈਨੂੰ ਮੱਥੇ ਲੱਗੇ 1,500 ਦੇ ਦਿੰਦਾ ਸਮਝੇ ਨਾ ਕੱਪੜਾ ਜੁੱਤੀ ਦੇ ਦਿੰਦਾ ਹੋਵੇ ਇੰਨਾ ਕੋਈ ਪਹਿਲਾ ਆਪਰੇਸ਼ਨ ਉਹਨਾਂ ਨੇ ਕਰਾਇਆ ਤੁਹਾਡੇ ਕੋਲ ਜਿਹੜਾ ਡਾਕਟਰ ਨੇ ਲੱਖ ਸਵਾ ਤੁਹਾਨੂੰ ਕਿਹਾ ਕਿ ਲੱਤ ਕੱਟਣ ਦਾ ਔਰ ਉਹਦਾ ਇਲਾਜ ਦਾ ਉਹ ਤੁਹਾਡੇ ਕੋਲ ਕਿੰਨੇ ਪੈਸੇ ਜਮ੍ਹਾਂ ਹੋ ਚੁੱਕੇ ਨੇ ਕਿ ਤੁਹਾਡੇ ਕੋਲ ਬਿਲਕੁਲ ਨਹੀਂ ਆ ਸਾਡੇ ਕੋਲ ਫਿਲਹਾਲ ਭਾਜੀ ਕੱਲ੍ਹ ਤੇ ਅਸੀਂ ਇਹ ਮੁੰਡੇ ਲੱਗੇ ਨੇ ਭੱਜੇ ਨਸੇ ਫਿਰਦੇ ਨੇ ਲੇਕਿਨ ਅਜੇ ਤੱਕ ਸਾਡੇ ਕੋਈ ਨਹੀਂ ਕੋਈ ਵੀ ਬੰਦਾ ਆਇਆ ਵੀ ਜਿਹੜਾ ਆ ਕੇ ਸਾਨੂੰ ਕੋਈ ਰੁਪਈਆ 1,000 ਵੀ ਦੇ ਗਿਆ ਵੀ ਬਈ ਆ ਲਓ ਤੂੰ ਜਾਣਾ ਹੈ ਹੁਣ ਕੱਲ੍ਹ ਦਾ ਦਿਨ ਰਹਿ ਗਿਆ ਆਖਿਆ ਬੜਿਆਂ ਬੰਦਿਆਂ ਨੂੰ ਹੈ ਆਪਣੇ ਯਾਰਾਂ ਦੋਸਤਾਂ ਨੂੰ ਵੀ ਆਖਿਆ ਇਹਦੇ ਮੁੰਡੇ ਨੂੰ ਵੀ ਯਾਰਾਂ ਦੋਸਤਾਂ ਨੇ ਆਖਿਆ ਉਹ ਮੁੰਡਾ ਭਤੀਜਾ ਹੈ ਉਹ ਕੱਲ੍ਹ ਦਾ ਆਇਆ ਉਹਨੇ ਵੀ ਆਪਣੇ ਯਾਰਾਂ ਦੋਸਤਾਂ ਨੂੰ ਅੱਜ ਆਖਿਆ ਵੇ ਲੇਕਿਨ ਮਤਲਬ ਮੇਰੇ ਤੱਕ ਗੌਰਮੈਂਟ ਦੇ ਹਸਪਤਾਲ ਨਹੀਂ ਹਮੀਪੁਰ ਦੇ ਨਹੀਂ ਕੋਈ ਨਹੀਂ ਉਹ ਭਰਦੇ ਉਹ ਆਂਦੇ ਨੇ ਵੱਡਾ ਆਪਰੇਸ਼ਨ ਅਸੀਂ ਨਹੀਂ ਕਰਦੇ ਇੱਥੇ ਸਮਝੇ ਨਾ ਅਤੇ ਮਕਸਦ ਹੈ ਵੀ ਅਜੇ ਤੱਕ ਮੇਰੇ ਤੱਕ ਕੋਈ ਬੰਦਾ ਨਹੀਂ ਪਹੁੰਚਿਆ ਬਸ ਇਹ ਵੀ ਠੀਕ ਹੈ ਚਾਚਾ ਕਰਨੇ ਆ ਤੇਰੀ ਹੈਲਪ ਕਰਨੇ ਆ ਕਰਦਿਆਂ ਇਹ ਹੁਣ ਸਵੇਰੇ ਜੁਮਾ ਪਰਸੋਂ ਮੈਂ ਜਾਣਾ ਆਖਦਿਆਂ ਨੂੰ ਉਹਨਾਂ ਨੂੰ 15 ਦਿਨ ਹੋ ਗਏ ਨੇ 15 ਦਿਨ ਜੀ ਮੈਨੂੰ ਉੱਥੋਂ ਹੋ ਗਏ ਨੇ ਟਾਈਮ ਲੈ ਕੇ ਆਏ ਨੂੰ 15 ਦਿਨ ਹੀ ਹੋ ਗਏ ਨੇ ਮੈਨੂੰ ਲੋਕਾਂ ਨੂੰ ਫੋਨਾਂ 'ਤੇ ਆਖ ਇੱਧਰ ਉੱਧਰ ਆਇਆ ਮੁੰਡਾ ਵੀ ਆਖਦਾ ਉਹ ਮੁੰਡਾ ਆਇਆ ਭਤਰੀਆ ਉਹਨੇ ਵੀ ਲੋਕਾਂ ਨੂੰ ਆਖਿਆ ਵੇਖਿਆ ਲੇਕਿਨ ਮਤਲਬ ਮੇਰੇ ਤੱਕ ਅਜੇ ਤੱਕ ਕਿਸੇ ਨੇ 500 ਰੁਪਈਆ ਵੀ ਨਹੀਂ ਕਲਾਇਆ ਪਿਆਰਾ ਵੀ ਤੇਰਾ ਆਪਰੇਸ਼ਨ ਹੈ
ਅਤੇ ਤੈਨੂੰ ਸਾਡੇ ਵੱਲੋਂ ਮਦਦ ਹੈ ਕੋਈ ਦਵਾਈ ਦਾਰੂ ਲੈ ਲਈ ਜਾਂ ਉੱਥੇ ਹੀ ਤੂੰ 4 ਦਿਨ ਰਹਿਣਾ ਕੋਈ ਖਰਚਾ ਹੀ ਕਰ ਲਈ ਮੇਰੇ ਤੱਕ ਅਜੇ ਸਰ ਕੋਈ ਬੰਦਾ ਨਹੀਂ ਐਸਾ ਪਹੁੰਚਿਆ ਜੀ। ਨਾਜ਼ਰੀਨ ਤੁਸੀਂ ਦੇਖਿਆ ਕਿ ਇਹਨਾਂ ਦੀ ਸਾਰੀ ਕਹਾਣੀ ਤੁਸੀਂ ਸੁਣ ਲਈ ਹੈ ਅਤੇ ਪਾਕਿਸਤਾਨ ਵਿੱਚ ਬਲਕਿ ਜ਼ਿਲ੍ਹਾ ਗੁਜਰਾਤ ਵਿੱਚ ਕਾਫੀ ਬੜੇ ਬੜੇ ਬੰਦੇ ਨੇ ਜਿਨ੍ਹਾਂ ਕੋਲ ਕਾਫੀ ਸਰਮਾਇਆਦਾਰ ਨੇ ਔਰ ਉਹ ਚਾਹਵਨ ਤੇ ਪੂਰੇ ਪਿੰਡ ਦੇ ਪਿੰਡ ਖਰੀਦ ਸਕਦੇ ਨੇ ਔਰ ਚਾਹਵਨ ਤੇ ਇੱਕ ਬਲਕਿ ਪੂਰੇ ਪਿੰਡ ਦਾ ਇਲਾਜ ਕਰਾ ਸਕਦੇ ਨੇ ਜੇਕਰ ਕੋਈ ਚਾਹਵੇ ਤੇ। ਇੰਨੀ ਰਿਕੁਐਸਟ ਕਰਨੇ ਆ ਕਿ ਮਾੜੇ ਬੰਦੇ ਨੇ ਜਿੰਨੀ ਤੁਹਾਡੇ ਕੋਲ ਹੋ ਸਕੇ ਇਹਨਾਂ ਦਾ ਅਸੀਂ ਇਹ ਨੰਬਰ ਸ਼ੇਅਰ ਕਰ ਰਹੇ ਹਾਂ ਸਕਰੀਨ 'ਤੇ ਚਲਾ ਰਹੇ ਹਾਂ, ਜਿੰਨੀ ਤੁਹਾਡੇ ਕੋਲ ਹੈਲਪ ਹੋ ਸਕੇ ਇਹਨਾਂ ਦੀ ਹੈਲਪ ਕੀਤੀ ਜਾਏ। ਮਾਲ ਜਿਹੜਾ ਦੁਨੀਆ 'ਤੇ ਰਹਿ ਜਾਣ ਖਰਚ ਕਰਦੇ ਹੋ ਤੁਸੀਂ ਉਹ ਆਪਣੇ ਜ਼ਾਤ ਵਾਸਤੇ ਕਰਦੇ ਹੋ, ਤੁਸੀਂ ਜਿਹੜਾ ਮਾਲ ਦੁਨੀਆ 'ਤੇ ਛੱਡ ਜਾਂਦੇ ਹੋ ਉਹ ਵੀ ਤੁਹਾਡੇ ਕਿਸੇ ਕੰਮ ਨਹੀਂ ਆਉਂਦਾ ਬਲਕਿ ਪਿਛਲਿਆਂ ਦੇ ਕੰਮ ਆਉਂਦਾ। ਤੁਹਾਡੇ ਨਾਲ ਤੁਹਾਡਾ ਮਾਲ ਉਹ ਜਾਣਾ ਜਿਹੜਾ ਤੁਸੀਂ ਕਿਸੇ ਗਰੀਬ ਦੀ ਮਦਦ ਕਰ ਸਕਦੇ ਹੋ, ਅੱਲਾ ਦੀ ਰਾਹ 'ਤੇ ਆਪਣਾ ਮਾਲ ਦਿੰਦੇ ਹੋ ਉਹ ਮਾਲ ਤੁਹਾਡਾ ਨਾਲ ਜਾਏਗਾ। ਅਤੇ ਇਸ ਦੇ ਨਾਲ ਹੀ ਆਪਣੇ ਮੇਜ਼ਬਾਨ ਸਲਮਾਨ ਅਲੀ ਨੂੰ ਇਜਾਜ਼ਤ ਦਿਓ। ਦੇਖਦੇ ਰਹੋ ਪਾਕਿਸਤਾਨ ਪਬਲਿਕ ਟੀਵੀ। ਅੱਲਾ ਹਾਫਿਜ਼। ਪਾਕਿਸਤਾਨ ਜ਼ਿੰਦਾਬਾਦ।